इत्थे कोई राजनीतिक भाषण नहीं देना है, इत्थे कोई शक्ति प्रदर्शन नहीं करना है। अज इत्थे एक नवेकली शुरुआत करना आए हाँ। एजुकेशन अज की डेट के अज के जमाने सब तो ज़्यादा कीमती चीज़ है। प्लांट तो चोरी हो सकते हैं, कोई कब्जा कर सकता है, हीरे मोती तो चोरी हो सकते हैं, रेट घट बढ़ सकता है, पर जी एजुकेशन है तुहाड़े कोले वो ऐसी प्रॉपर्टी है जिन्हों कोई चोरी नहीं कर सकता, तुहाड़े नाल ही जाती है हर वक्त, क्योंकि वो तुहाड़े दिमाग च हुंदी है। सो अज का जमाना इस तरह का है कि पानी ने जिन्नियां मर्जी नहरां विच दी आवे, नदियां विच दी आवे, नालियां विच दी आवे, लंघना इक्को पुल थलों है, क्योंकि कीनिया के बच्चे भी उत्थी टैस्ट देंदे ने, अमेरिका वाले भी उत्थी टैस्ट देंदे ने, साउथ वाले बेंगलौर हैदराबाद वाले भी उही टैस्ट देंदे ने, ते साडे वालियां नूं भी उही टैस्ट देना पैंदा। सो इहदा मतलब यह हो गया कि सानू उस लैवल की पढ़ाई जिहड़ी है वो लैके आनी पऊगी। मैनू तुहाडे टैलेंट ते कोई शक नहीं, तुसीं बहुत काबल प्रिंसीपल्स हो, तुसीं बहुत काबल अपने स्कूलों के हैड हो, तुहाडे कोल स्टाफ बहुत काबल है, काबिलियत कोई कमी नहीं, पर इंफ्रास्ट्रक्चर है नहीं। हैडमास्टर साहब, प्रिंसीपल साहब अपने अफसरां नूं फाइलां पहुँचाउण च सारा दिन लंघ जांदा है, कदों स्कूल देखणगे, वो स्कूल की हालत की है, सफाई का की हाल है, कोई दिक्कत हो कदों देखण दा मौके नहीं मिलता उन्हां नूं, इन्ने ज़्यादा काम होंदे। सो तुहाडी काबिलियत ते कोई शक नहीं, पर विश्वास उठ गया लोगों का सिस्टम तो, असी सरकारी बस च बहना नहीं चाहते कि पता यार कितने खड़ जाए, इमेज बन गई, परसैप्शन बन गई, असी सरकारी हस्पताल इलाज नहीं करवाना चाहते कि पता एम आर आई या मशीन च मैनू मेरा सिर पाउण दे पिछों कबूतर दे आलने लभ जाण, असी सरकारी कॉलेजां च नहीं पढ़ना चाहते। हाँ, सरकारी नौकरी जरूर ले लेंगे, उहदे वास्ते धरने देने पैण, करना को मर्जी कर लै, सरकारी नौकरी दे दो। मैं सोचा, मैं किसी सीढ़ी मैं स्टायर किया कि डिवेलप कंट्री जिहड़े ने अमेरिका, कनेडा, इंग्लैंड वर्गे, जो इत्थे किसी नूं सरकारी नौकरी मिलती है तो उन्हूं बधाइयां दित्तियां जांदियां ने, कॉन्ग्रेचुलेशन मिस्टर जॉन, मिस्टर पॉल, यू हैव गॉट द जॉब, बधाइयां, तैनूं काम मिल गया। नौकरियां सरकारी अपने भी मिलदियां ने, बधाइयां अपने भी दित्तियां जांदियां ने, पर उल्टे पास्यों नछत्र सिंह बहुत बहुत बधाइयां, सरकारी नौकरी मिल गई, लै हुण सारी उम्र वेला है, एम आई राइट? उधर बधाइया ने काम मिल गया, इतने बधाइया मिलते हूँ वेला। सो आपने वो यकीन जिहड़ा ना वो बहाल करना, दिल्ली दे विच यकीन बहाल हो गया, दिल्ली दे विच इस वक्त वेटिंग, एडमिशन की वेटिंग प्राइवेट स्कूलों की नहीं हैगी, सरकारी स्कूलों वेटिंग चल रही है। 4 लाख बच्चा प्राइवेट चो हटा के सरकारी चलाता, बड़े बड़े अफसर ने, सुप्रीम कोर्ट के वकीलों ने अपने बच्चे लाए ने उत्थे, कारण की यकीन बन गया। तुहानू भी असी बैचेस दे विच एक एक दिन का, दो दो दिन का टूर करावांगे दिल्ली के स्कूलों का, थोनों अपने आइडियाज़ जिहड़े तुसी देने ने ना उहदे वास्ते तुहानू ईजी हो जूगा कि तुसी की देखिया उत्थे, नैक्सट लैवल ऑफ एजुकेशन देखोगे तुसी, किवें बच्चों ने आपदी लैबां बनाईया हुई ने, किवें बच्चे उत्थे आपदा देशभगती दीआं क्लासां, हैप्पीनैस दीआं क्लासां लगदियां ने। असी हैरान रह गए, मैं मुख्यमंत्री साहब नाल सीगा, केजरीवाल साहब नाल, एजुकेशन मिनिस्टर भी नाल ही सीगे, हैप्पीनैस क्लास दे विच चले गए, वह कहिंदे जी बच्चा, छोटा जिहा बच्चा उठिया, कहिंदा कि तुसीं साडे नाल हैप्पीनैस क्लास जॉइन करना चाहुंदे हो, असीं कहा हाँ जी, बैठ जाइए, बह गए जी, अखां बंद कर लो, हुण तुसीं दूरों आ रही आवाज़ों नूं सुणो, हुण तुसीं नेड़ों आ रही आवाज़ों नूं सुणो, हौली हौली अखां खोल सकदे हो। एक बच्चे ने पुछा, हाँ भी तैं दूरों की सुनिया, वह कहिंदे भी जो साडे घर दे मूहरे बच्चे क्रिकेट खेडदे हुंदे ने उदों रौला पैंदा, मैनूं उह सुणदा सी, उह बच्ची सी छोटी जी, नेड़ों की सुनिया, नेड़ों कहिंदी मेरे उपर पखा चलदा सीगा, वह सुणदा सी, अच्छा, ते सानू भी पुछ लिया,
ਅਸੀਂ ਵੀ ਦੱਸਤਾ ਵੀ ਮੈਂ ਕਿਹਾ ਨੇੜਿਓਂ ਤਾਂ ਮੈਨੂੰ ਤੁਸੀਂ ਸੁਣਦੇ ਸੀ ਜੇ ਸਾਡੇ ਜਿਹੜਾ ਛੋਟਾ ਜਿਹਾ ਬੱਚਾ ਸੀ ਤੇਰੀ ਆਵਾਜ਼ ਆਉਂਦੀ ਸੀ ਨੇੜਿਓਂ ਤਾਂ ਚਲੋ ਹੋ ਗਈ ਕਲਾਸ ਖਤਮ ਅਸੀਂ ਜਾਣ ਲੱਗੇ ਕੇਜਰੀਵਾਲ ਜੀ ਅਤੇ ਨਾਲ ਮੈਂ ਸੀਗਾ ਉਹ ਬੱਚਾ ਕਹਿੰਦਾ ਜੇ ਤੁਸੀਂ ਚਾਹੋ ਅਸੀਂ ਤੁਸੀਂ ਸਾਡੇ ਨਾਲ ਫੋਟੋ ਵੀ ਖਿਚਾ ਸਕਦੇ ਹੋ ਮੈਂ ਕਿਹਾ ਕੌਨਫੀਡੈਂਸ ਦੇ ਦੋ ਮੁੱਖ ਮੰਤਰੀਆਂ ਨੂੰ ਕਹੀ ਜਾਂਦਾ ਵੀ ਅਸੀਂ ਤੁਹਾਡੇ ਨਾਲ ਫੋਟੋ ਖਿਚਾ ਸਕਦੇ ਹਾਂ ਜੇ ਤੁਸੀਂ ਚਾਹੋ ਤਾਂ ਕੌਨਫੀਡੈਂਸ ਬਿਲਡ ਕਰਤਾ ਬੱਚਿਆਂ 'ਚ ਆਪਣੇ ਤਾਂ ਇੱਥੇ ਕਲਾਸ 'ਚ ਖੜ੍ਹੇ ਹੋਣ ਤੋਂ ਡਰਦੇ ਨੇ ਵੀ ਯਾਰ ਮੈਂ ਨਹੀਂ ਬੋਲਣਾ ਮੈਂ ਇਹਨਾਂ ਕਿਤੇ ਬੁਲਾ ਲਿਆ ਕੋਈ ਟੀਚਰ ਸੋ ਕੌਨਫੀਡੈਂਸ ਬਿਲਡ ਕਰਨਾ ਬੱਚਿਆਂ 'ਚ ਪਰਸੈਂਟੇਜ ਨਾਲੋਂ ਕੌਨਫੀਡੈਂਸ ਜ਼ਿਆਦਾ ਕੰਮ ਕਰਦਾ ਹੈ ਮਤਲਬ ਮੈਂ ਮੇਰੇ ਇੱਕ ਫੰਕਸ਼ਨ ਮੈਂ ਐਜ਼ ਐਨ ਆਰਟਿਸਟ ਉਦੋਂ ਸੀਗਾ ਅਤੇ ਕਿਸੇ ਕਾਲਜ 'ਚ ਮੈਂ ਫੰਕਸ਼ਨ ਕਰਨ ਗਿਆ ਮੈਡਮ ਪ੍ਰਿੰਸੀਪਲ ਸੀ ਉੱਥੇ ਉਹ ਕਹਿੰਦੇ ਵੀ ਇੰਨਾ ਜ਼ਿਆਦਾ ਨੰਬਰਾਂ 'ਚ ਹੋ ਗਿਆ ਕੰਮ 98.9 99.7 99.8 ਤੱਕ ਚਲਾ ਗਿਆ ਉਹ ਕਹਿੰਦੀ ਮੇਰੀ ਗ੍ਰੈਂਡ ਡਾਟਰ ਜਿਹੜੀ ਹੈ ਮੇਰੀ ਪੋਤੀ ਮੈਨੂੰ ਪੁੱਛਦੀ ਹੈ ਕਿ ਦਾਦੀ ਮਾਂ ਤੇਰੇ ਕਿੰਨੇ ਨੰਬਰ ਆਏ ਸੀ ਮੈਟ੍ਰਿਕ 'ਚੋਂ ਕਹਿੰਦੀ ਮੈਂ ਕਿਹਾ ਬੇਟਾ ਮੈਂ ਮੈਰਿਟ ਲਿਸਟ 'ਚ ਆਈ ਸੀ ਅਤੇ ਤੇਰੇ ਨਾਨਾ ਜੀ ਨੇ ਮਤਲਬ ਲੱਡੂ ਵੰਡੇ ਸੀ ਪਿੰਡ 'ਚ ਅੱਛਾ ਕਿੰਨੇ ਪਰਸੈਂਟ ਆਏ ਸੀ ਕਹਿੰਦੀ ਬੇਟਾ ਮੈਨੂੰ ਆਏ ਸੀ 62% ਕਹਿੰਦੀ ਦਾਦੀ ਮਾਂ ਤੁਸੀਂ ਇੰਨੇ ਨਲਾਇਕ ਸੀ 62 ਬਸ ਮਤਲਬ ਅੱਜ 80-90% ਨੂੰ ਨੰਬਰ ਹੀ ਨਹੀਂ ਸਮਝਿਆ ਜਾ ਰਿਹਾ ਆਪਾਂ ਪਰਸੈਂਟੇਜ 'ਚੋਂ ਕੱਢ ਕੇ ਉਹਨਾਂ ਨੂੰ ਕੌਨਫੀਡੈਂਸ ਬਿਲਡ ਕਰੀਏ ਕਿ ਕੁਛ ਕਰਨਾ ਹੈ ਜ਼ਰੂਰੀ ਨਹੀਂ ਸਾਰਿਆਂ ਨੇ ਨੰਬਰ ਲੈਣੇ ਨੇ ਜ਼ਰੂਰੀ ਨਹੀਂ ਸਾਰਿਆਂ ਨੇ ਫਸਟ ਆਉਣਾ ਔਰ ਫਸਟ ਆਉਣ ਵਾਲੇ ਜਿੰਨੇ ਵੀ ਬੱਚੇ ਨੇ ਮੈਂ ਵਧਾਈ ਦਿੰਦਾ ਉਹਨਾਂ ਨੂੰ ਹਜੇ ਹੋਰ ਵੀ ਰਿਜ਼ਲਟ ਆਉਣਗੇ ਪਰ ਨਾਲ ਸਲਾਹ ਵੀ ਦਿੰਦਾ ਕਿ ਪਹਿਲੇ ਨੰਬਰ 'ਤੇ ਆ ਕੇ ਹੰਕਾਰ ਨਹੀਂ ਕਰਨਾ ਕਿਉਂਕਿ ਪਹਿਲੇ ਨੰਬਰ 'ਤੇ ਆਉਣ ਵਾਲੇ 'ਚ ਸਭ ਤੋਂ ਵੱਡਾ ਯੋਗਦਾਨ ਸੈਕਿੰਡ ਅਤੇ ਥਰਡ ਵਾਲੇ ਦਾ ਹੁੰਦਾ ਜੋ ਨਾ ਹੁੰਦੇ ਕੰਪੀਟੀਸ਼ਨ ਹੀ ਨਹੀਂ ਹੋਣਾ ਸੀ ਫਿਰ ਸੋ ਬੱਚਿਆਂ ਦਾ ਹੌਸਲਾ ਵਧਾਉਣਾ ਤੁਸੀਂ ਆਈਡੀਆਜ਼ ਦਿਓ ਸਾਨੂੰ ਕਿ ਆਪਾਂ ਸਕੂਲ 'ਚ ਕੀ ਕਰ ਸਕਦੇ ਹਾਂ ਇਕੱਲੇ ਬੈਂਚ ਜਾਂ ਆਰ ਓ ਵਾਲਾ ਪਾਣੀ ਬਾਥਰੂਮ ਠੀਕ ਕਰਨ ਨੂੰ ਸਕੂਲ ਨਹੀਂ ਮੰਨਦੇ ਅਸੀਂ ਉਹ ਤਾਂ ਬਹੁਤ ਛੋਟੀਆਂ ਚੀਜ਼ਾਂ ਨੇ ਕਿਵੇਂ ਪੇਪਰਲੈਸ ਕਲਾਸਾਂ ਕਿਵੇਂ ਡਿਜੀਟਲ ਤਰੀਕੇ ਨਾਲ ਪੜ੍ਹਾਈ ਕਿਵੇਂ ਬੱਚਿਆਂ ਦੀ ਐਪਰੀਸ਼ੀਏਸ਼ਨ ਚਾਈਲਡ ਆਫ ਦਾ ਮੰਥ ਪੇਰੈਂਟ ਟੀਚਰ ਮੀਟਿੰਗ ਬੜੀ ਖੁਸ਼ੀ ਹੁੰਦੀ ਹੈ ਜੋ ਦਿੱਲੀ ਦੇ ਵਿੱਚ ਦੇਖਦੇ ਹਾਂ ਕਿ ਰਿਕਸ਼ੇ ਵਾਲਾ ਆਪਣਾ ਰਿਕਸ਼ਾ ਛੱਡ ਕੇ ਇੱਕ ਘੰਟੇ ਲਈ ਆਪਣੇ ਬੱਚੇ ਦੀ ਪੜ੍ਹਾਈ ਬਾਰੇ ਪੁੱਛਣ ਆਉਂਦਾ ਹੈ ਕਿ ਮੇਰਾ ਬੱਚਾ ਕਿਵੇਂ ਪਰਫੋਰਮ ਕਰ ਰਿਹਾ ਪੀਟੀਐਮ ਸ਼ੁਰੂ ਹੋ ਗਈ ਉੱਥੇ ਪੀਟੀਐਮ ਸ਼ੁਰੂ ਹੋ ਗਈ ਪੜ੍ਹੇ ਤਾਂ ਅਸੀਂ ਵੀ ਸਰਕਾਰੀ 'ਚ ਹਾਂ ਮੈਨੂੰ ਕਿਸੇ ਨੇ ਬੱਚੇ ਨੇ ਪੁੱਛਿਆ ਕਹਿੰਦੇ ਤੁਹਾਡੀ ਵੀ ਪੀਟੀਐਮ ਹੁੰਦੀ ਸੀ ਮੈਂ ਕਿਹਾ ਨਹੀਂ ਜੀ ਸਾਡੇ ਤਾਂ ਜਦੋਂ ਕੋਈ ਸ਼ਰਾਰਤ ਕਰਦੇ ਸੀ ਉਦੋਂ ਹੀ ਕਿਹਾ ਜਾਂਦਾ ਤੇਰੇ ਬਾਪੂ ਨੂੰ ਬੁਲਾ ਕੇ ਲਿਆ ਅਦਰਵਾਈਜ਼ ਨਹੀਂ ਪੀਟੀਐਮ ਤਾਂ ਸਾਡੇ ਉਹ ਸ਼ਿਕਾਇਤ ਹੀ ਹੁੰਦੀ ਸੀ ਬਸ ਵੀ ਕੱਲ੍ਹ ਨੂੰ ਆਪਣੇ ਬਾਪੂ ਲੈ ਕੇ ਆਈ ਨਾਲ ਸੋ ਆਪਾਂ ਇਹ ਸਿਸਟਮ ਬਦਲਣਾ ਤੁਸੀਂ ਬਦਲ ਸਕਦੇ ਹੋ ਈਜ਼ੀਲੀ ਬਦਲ ਸਕਦੇ ਹੋ ਕਿਉਂਕਿ ਇਸ ਤੋਂ ਪਹਿਲਾਂ ਜਿਸ ਤਰ੍ਹਾਂ ਐਜੂਕੇਸ਼ਨ ਮਿਨਿਸਟਰ ਸਾਹਿਬ ਕਹਿ ਰਹੇ ਸੀ ਇਹ ਤੋਂ ਪਹਿਲਾਂ ਕਿਸੇ ਨੇ ਦੇਖਿਆ ਹੀ ਨਹੀਂ ਤੁਹਾਡੇ ਵੱਲ ਬਸ ਤੁਹਾਡੇ ਵਿਰੁੱਧ ਹੀ ਬੋਲੇ ਨੇ ਲੋਕਾਂ ਨੂੰ ਵੀ ਵਿਰੁੱਧ ਕਰਤਾ ਪ੍ਰਸੈਪਸ਼ਨਾਂ ਬਣਾਤੀਆਂ ਕਿ ਇਹ ਨਹੀਂ ਪੜ੍ਹਾਉਂਦੇ ਜਦੋਂ ਤੁਹਾਡੇ ਕੋਲ ਬੱਚੇ ਹੀ ਹੈ ਨਹੀਂ ਤੁਹਾਡੇ ਕੋਲ ਇਨਫਰਾਸਟ੍ਰਕਚਰ ਹੈ ਨਹੀਂ ਕਿਵੇਂ ਪੜ੍ਹਾਓਗੇ ਫਿਰ ਬਰਾਬਰ ਸ਼ੀਸ਼ਿਆਂ ਵਾਲੇ ਸਕੂਲ ਨੇ ਏ ਸੀ ਲੱਗੇ ਹੋਏ ਨੇ ਉਹ ਇਹ ਥੋੜ੍ਹੀ ਦਿਖਾਉਂਦੇ ਆ ਪ੍ਰਾਈਵੇਟ ਵਾਲੇ ਕਿ ਅਸੀਂ ਕਿਵੇਂ ਪੜ੍ਹਾਉਂਦੇ ਹਾਂ ਉਹ ਕਹਿੰਦੇ ਆਹ ਏ ਸੀ ਹੈ ਜੀ ਆ ਇੱਥੇ ਸਾਡਾ ਦਫ਼ਤਰ ਆ ਉਹ ਬਿਲਡਿੰਗ ਦਿਖਾ ਕੇ ਦਾਖਲੇ ਲੈਂਦੇ ਹੋ ਇਕੱਲੇ ਦਿੱਲੀ ਨਹੀਂ ਤੁਹਾਡੇ ਬੈਚਸ ਨੂੰ ਜਿਵੇਂ ਦਿੱਲੀ ਸਰਕਾਰ ਕਰਦੀ ਹੈ ਪੰਜਾਬ ਸਰਕਾਰ ਵੱਲੋਂ ਸ਼ੁਰੂ ਕਰਾਂਗੇ ਆਉਣ ਵਾਲੇ 2-4 ਮਹੀਨਿਆਂ 'ਚ ਹੀ ਪ੍ਰਿੰਸੀਪਲ ਵਾਈਸ ਪ੍ਰਿੰਸੀਪਲ ਹੈੱਡ ਮਾਸਟਰਾਂ ਦੇ 70-70 80-80 100-100 ਦੇ ਬੈਚਸ ਨੂੰ ਸਵਿਟਜ਼ਰਲੈਂਡ ਫਿਨਲੈਂਡ ਨਾਲ ਸਿੰਗਾਪੁਰ ਪਲੱਸ ਆਕਸਫੋਰਡ ਯੂਨੀਵਰਸਿਟੀ ਹੇਵਰਡ ਹਿਊਸਟਨ 'ਚ ਸਰਕਾਰ ਆਪਦੇ ਖਰਚੇ 'ਤੇ ਪ੍ਰੋਫੈਸ਼ਨਲ ਟ੍ਰੇਨਿੰਗ ਦਵਾ ਕੇ ਲਿਆਊਗੀ ਤੁਹਾਨੂੰ ਤਾਂ ਕਿ ਤੁਸੀਂ ਆਪਣੇ ਕੁਲੀਗਸ ਨੂੰ ਕਰੋ ਬੜੀ ਹਲਚਲ ਹੋਈ ਹੈ ਕਿਉਂ ਤੁਸੀਂ ਕਿਉਂ ਨਹੀਂ ਜਾ ਸਕਦੇ ਜਿਹੜੇ ਕੰਟਰੀਆਂ ਦਾ ਐਜੂਕੇਸ਼ਨ ਸਿਸਟਮ ਕਮਾਲ ਹੈ ਆਪਾਂ ਸਿੱਖ ਕਿਉਂ ਨਹੀਂ ਸਕਦੇ ਉੱਥੋਂ ਅੱਜ ਜਾਂਦੇ ਨੇ ਅੱਜ ਉੱਥੇ ਦਿੱਲੀ ਦੇ ਜਿਹੜੇ ਟੀਚਰ ਨੇ ਪ੍ਰਿੰਸੀਪਲ ਨੇ ਆ ਕੇ ਉਹ ਇੱਥੇ ਆਪਣੇ ਕੁਲੀਗਸ ਨੂੰ ਦੱਸਦੇ ਨੇ ਕਿ ਅਸੀਂ ਇੱਥੇ ਜਾ ਕੇ ਆਏ ਅਤੇ ਆ ਉਹ ਵੀ ਟ੍ਰੇਨਿੰਗ ਜਿਹੜੀ ਹੈ ਨਾ ਉਹ ਵੀ ਪ੍ਰੋਫੈਸ਼ਨਲ ਹੈ ਵੀ ਹੈਵ ਟੂ ਪੇ ਫੋਰ ਦਿਸ ਸਰਕਾਰ ਨੂੰ ਪੈਸੇ ਦੇਣੇ ਪੈਣਗੇ ਕਿ ਸਾਡੇ 80 ਪ੍ਰਿੰਸੀਪਲਸ ਆ ਰਹੇ ਨੇ ਕਿੰਨੇ ਪੈਸੇ ਲੱਗਣਗੇ ਕਿੰਨੇ ਦਿਨ ਦਾ ਕੋਰਸ ਹੈ ਅਸੀਂ ਪੇ ਕਰਾਂਗੇ ਸਾਡੇ ਬੱਚਿਆਂ ਦੇ ਫਿਊਚਰ ਵਾਸਤੇ ਸਾਨੂੰ ਕੋਈ ਪੈਸਾ ਜਿਹੜਾ ਉਹ ਘੱਟ ਨਹੀਂ ਹੁੰਦਾ ਕਿਸੇ ਸਰਕਾਰ ਕੋਲ ਕੋਈ ਬਜਟ ਨਹੀਂ ਘੱਟ ਹੈਗਾ ਸਿਰਫ ਨੀਅਤ ਦੀ ਕਮੀ ਹੈ ਬਸ
ਤੁਸੀਂ ਸਾਡੇ ਫਿਊਚਰ ਦੇ ਬਾਗਾਂ ਦੇ ਮਾਲੀ ਹੋ। ਤੁਹਾਡੇ ਕੋਲੇ ਪੌਦੇ ਨੇ ਛੋਟੇ ਛੋਟੇ, ਤੇ ਜਦੋਂ ਕੋਈ ਬੂਟਾ, ਜਦੋਂ ਕੋਈ ਪੌਦਾ ਫੁੱਲ ਫਲ ਤੇ ਛਾਂ ਦੇਣ ਲੱਗ ਜਾਂਦਾ ਹੈ, ਸਭ ਤੋਂ ਵੱਧ ਖੁਸ਼ੀ ਉਸ ਵੇਲੇ ਮਾਲੀ ਨੂੰ ਹੁੰਦੀ ਹੈ ਜਿਹਨੇ ਉਹ ਬੂਟਾ ਲਾਇਆ ਹੁੰਦਾ। ਤੁਸੀਂ ਮਾਲੀ ਹੋ, ਜਦੋਂ ਤੁਹਾਡੇ ਪੜ੍ਹਾਏ ਹੋਏ ਬੱਚੇ DC ਲੱਗਣਗੇ, ਜੱਜ ਬਣਨਗੇ, ਬੜੇ ਬੜੇ ਬਿਜ਼ਨਸਮੈਨ ਬਣਨਗੇ, ਤਾਂ ਤੁਹਾਨੂੰ ਖੁਸ਼ੀ ਹੋਊਗੀ ਬੱਚਾ ਮੈਂ ਪੜ੍ਹਾਇਆ ਹੋਇਆ ਮੇਰੇ ਕੋਲ ਹੁੰਦਾ ਸੀ। ਜਦੋਂ ਮੇਰਾ ਮੁੱਖ ਮੰਤਰੀ ਦਾ ਨਾਮ ਅਨਾਊਂਸ ਹੋਇਆ, ਵੀਡੀਓ ਬਣਾਈ ਇੱਕ, ਤਾਂ ਸਭ ਤੋਂ ਪਹਿਲਾਂ ਕਹਿੰਦੇ ਜੀ ਕੌਣ ਤੁਹਾਡੇ ਬਾਰੇ ਦੱਸ ਸਕਦਾ। ਮੈਂ ਕਿਹਾ ਜੀ ਮੇਰੇ ਟੀਚਰਾਂ ਤੋਂ ਬਾਅਦ ਕੌਣ ਦੱਸ ਸਕਦਾ। ਮੈਂ ਆਪਣੇ ਟੀਚਰਾਂ ਦੇ ਘਰ ਭੇਜੇ ਵੀਡੀਓ ਵਾਲੇ ਕਿ ਉਹਨਾਂ ਨੂੰ ਪੁੱਛੋ ਮੈਂ ਕਿਹਾ ਜਿਹਾ ਸੀ, ਉਹਨਾਂ ਨੂੰ ਪੁੱਛੋ ਮੇਰੀਆਂ ਕੀ ਕਮੀਆਂ ਸੀ, ਸਾਰਾ ਕੁਝ ਦੱਸ ਦਿੰਦੇ ਟੀਚਰ। ਅੱਜ ਉਹਨਾਂ ਨੂੰ ਪ੍ਰਾਊਡ ਫੀਲ ਹੁੰਦਾ ਕਿ ਸਾਡਾ ਪੜ੍ਹਾਇਆ ਹੋਇਆ ਜਿਹੜਾ ਸਟੂਡੈਂਟ ਹੈ ਉਹ ਅੱਜ ਲੋਕਾਂ ਦੇ ਮੈਂਡੇਟ ਨਾਲ, ਪਬਲਿਕ ਦੇ ਫਤਵੇ ਨਾਲ ਉੱਚੀ ਪਦਵੀ 'ਤੇ ਪਹੁੰਚ ਗਿਆ। ਸਾਰੇ ਅਸੀਂ ਆਮ ਘਰਾਂ ਦੇ ਹਾਂ, ਕੋਈ ਤੁਹਾਨੂੰ ਇਹਨਾਂ 'ਚੋਂ ਲੱਗਦਾ ਵੀ ਰਾਜਨੀਤੀ ਵਾਲਾ ਕੋਈ, ਕੋਈ ਕੋਈ ਸੋਸ਼ਲ ਵਰਕਰ ਸੀ, ਕੋਈ ਬਿਜ਼ਨਸਮੈਨ ਸੀ, ਅਤੇ ਮੈਡਮ ਮਾਣੂ ਕੇ ਇਕਨੋਮਿਕਸ ਦੇ ਟੀਚਰ ਸੀ, ਸਾਡੇ ਸਾਰੇ ਜਿਹਨੇ ਮਸ਼ੀਨਾਂ ਮੈਡਮ ਬੈਠੇ ਨੇ, ਗਰੇਵਾਲ ਸਾਹਿਬ ਬਿਜ਼ਨਸਮੈਨ ਸੀਗੇ, ਸਾਰੇ ਸਾਡੇ ਜਿੰਨੇ ਵੀ ਸਾਰੇ ਬੈਠੇ ਨੇ ਆਪਣਾ ਦਾਖਲ ਤੋਂ ਜਿਹੜੇ ਸਾਡੇ ਉਮੀਦਵਾਰ ਸੀ ਇਹਨਾਂ ਦੇ ਕਾਲਜ ਹੈ। ਇੱਥੇ ਕੋਈ ਕਿਸੇ ਦਾ ਇਹ ਨਹੀਂ ਹੈਗਾ ਫਲਾਨੇ ਦਾ ਭਤੀਜਾ, ਫਲਾਨੇ ਦਾ ਮਾਮਾ, ਫਲਾਨੇ ਦਾ ਹੋਇਆ ਆਪਦਾ, ਇੱਥੇ ਪਰਿਵਾਰਵਾਦ ਜਿਹੜਾ ਉਹਨਾਂ ਨੇ ਵਧਾਇਆ ਹੋਇਆ ਸੀ। ਸੋ ਇਸ ਕਰਕੇ ਤੁਹਾਨੂੰ ਬੇਨਤੀ ਕਰਦੇ ਹਾਂ, ਸਕੂਲਾਂ ਦੇ ਮਾਲਕ ਤੁਸੀਂ ਹੋ, ਸਮੱਸਿਆਵਾਂ ਤੁਸੀਂ ਫੇਸ ਕਰਦੇ ਹੋ, ਤਾਂ ਸਮੱਸਿਆਵਾਂ ਦਾ ਹੱਲ ਵੀ ਸਭ ਤੋਂ ਬੈਟਰ ਤੁਸੀਂ ਹੀ ਦੱਸ ਸਕਦੇ ਹੋ। ਔਰ ਤੁਹਾਡੇ ਮੈਂ ਬੈਸਟ ਟੀਚਰ, ਬੈਸਟ ਹੈੱਡਮਾਸਟਰ, ਬੈਸਟ ਪ੍ਰਿੰਸੀਪਲ ਦੇ ਅਵਾਰਡ ਸ਼ੁਰੂ ਕਰਾਂਗੇ ਤਾਂ ਕਿ ਐਪਰੀਸ਼ੀਏਸ਼ਨ ਵੀ ਹੋਵੇ। ਵੈਸੇ ਤਾਂ ਹੈਗੇ ਨੇ ਕਿ ਬੈਸਟ ਟੀਚਰ ਦੇ ਅਵਾਰਡ ਗੌਰਮੈਂਟ ਵੱਲੋਂ ਹੁੰਦੇ ਨੇ, ਪਰ ਹੋਰ ਵਧਾਵਾਂਗੇ ਉਹਨਾਂ ਨੂੰ, ਕੋਈ ਫਾਇਦਾ ਤਾਂ ਹੋਵੇਗਾ। ਤੁਸੀਂ ਜਿਸ ਤਰ੍ਹਾਂ ਮੈਂ ਵੀ ਬਹੁਤ ਵਾਰੀ ਦੇਖਿਆ ਬਹੁਤ ਸਾਰੇ ਸਕੂਲਾਂ 'ਚ ਜਿਹੜੇ ਟੀਚਰ ਨੇ ਉਹ ਆਪਦੀ ਤਨਖਾਹ 'ਚੋਂ ਪੈਸੇ ਇਕੱਠੇ ਕਰਕੇ ਛੋਟੇ ਛੋਟੇ ਫੰਡ ਬਣਾ ਕੇ ਉਹਨਾਂ ਨੇ ਸਕੂਲ 'ਚ ਕੰਮ ਕਰਾਏ ਹੋਏ ਨੇ, ਅਸੀਂ ਕਰਾਏ ਜੀ। ਸਰਕਾਰ ਕਿਉਂ ਨਹੀਂ ਕਰਦੀ? ਸਰਕਾਰ ਲਈ ਕੋਈ ਬਜਟ ਜ਼ਿਆਦਾ ਹੁੰਦਾ ਹੈ? ਕੁਛ ਵੀ ਨਹੀਂ ਹੁੰਦਾ ਇਹਨਾਂ ਦਾ ਬਜਟ। ਦਿੱਲੀ ਉਹਨਾਂ ਨੇ ਕੀ ਕੀਤਾ? ਦਿੱਲੀ 'ਚ ਕਿਉਂਕਿ ਜਗ੍ਹਾ ਦੀ ਕਮੀ ਹੈ, ਉਹ ਸਕੂਲਾਂ ਨੂੰ ਇੱਦਾਂ ਨਹੀਂ ਵਧਾ ਸਕਦੇ, ਉਹ ਸਕੂਲਾਂ ਨੂੰ ਇੱਦਾਂ ਵਧਾ ਸਕਦੇ ਨੇ 40,000 ਕਮਰਾ ਨਵਾਂ ਬਣਾਤਾ। 40,000 ਕਮਰਾ ਮਤਲਬ ਸਕੂਲ 'ਚ ਦੇਖ ਲਓ ਕਿੰਨੇ ਐਵਰੇਜ ਕਮਰੇ ਨੇ, ਇੰਨੇ ਸਕੂਲ ਬਣ ਗਏ, 4,000-4,000, 5,000 ਬੱਚੇ ਦੇ ਸਕੂਲ ਨੇ ਉੱਥੇ। ਆਪਣੇ ਕੋਲ ਜਗ੍ਹਾ ਬਹੁਤ ਹੈ, NRI ਹੈਲਪ ਕਰਨ ਨੂੰ ਤਿਆਰ ਹੈ, ਅਡੋਪਟ ਕਰਨ ਨੂੰ ਤਿਆਰ ਹੈ ਕਿ ਸਾਨੂੰ ਪਰਮਾਤਮਾ ਨੇ ਬਹੁਤ ਕੁਛ ਦਿੱਤਾ ਜੀ, ਸਾਡੇ ਪਿੰਡ ਦਾ ਸਕੂਲ ਅਸੀਂ ਬਣਾਵਾਂਗੇ। ਪਰ ਤੁਸੀਂ ਦੱਸੋ ਸਾਨੂੰ ਕੀ ਚਾਹੀਦਾ ਇੱਥੋਂ ਮੁਤਾਬਕ। ਇਕੱਲੀ ਬਿਲਡਿੰਗ ਨੂੰ ਸਕੂਲ ਨਹੀਂ ਕਹਿੰਦੇ, 2 ਡੱਬੇ ਡਿਸਟੈਂਪਰ ਦੇ ਬਾਹਰ ਰੰਗ ਕਰ ਦਿਓ, ਸਮਾਰਟ ਸਕੂਲ ਲਿਖ ਦਿਓ, ਸਮਾਰਟ ਥੋੜ੍ਹੀ ਬਣ ਜਾਂਦਾ। ਕੈਂਸਰ ਅਤੇ ਆਇਓਡੈਕਸ ਲਾਉਣ ਨਾਲ ਕੈਂਸਰ ਨਹੀਂ ਹਟਦਾ, ਇਹਦੇ ਵਾਸਤੇ ਕੀਮੋਥੈਰੇਪੀ ਕਰਨੀ ਪੈਂਦੀ ਹੈ। ਐਜੂਕੇਸ਼ਨ ਡਿਪਾਰਟਮੈਂਟ ਨੂੰ ਠੀਕ ਕਰਾਂਗੇ ਅੰਦਰੋਂ, ਲੋਕਾਂ ਦੇ ਸਹਿਯੋਗ ਨਾਲ। ਸੋ ਮੈਂ ਬਤੌਰ ਇੱਕ ਟੀਚਰ ਦਾ ਬੇਟਾ ਤੁਹਾਨੂੰ ਬੇਨਤੀ ਕਰਦਾ, ਤੁਸੀਂ ਕੌਮ ਦੇ ਨਿਰਮਾਤਾ ਹੋ, ਤੁਸੀਂ ਨੇਸ਼ਨ ਬਿਲਡਰ ਹੋ, ਆਪਾਂ ਪੰਜਾਬ ਬਣਾਉਣਾ। ਜੇ ਤੁਸੀਂ ਪੜ੍ਹਾ ਤੇ ਬੇਸ ਤੁਸੀਂ ਵਧੀਆ ਕਰਤਾ, ਉਹ ਤੋਂ ਬਾਅਦ ਜਦੋਂ ਅਲੱਗ ਅਲੱਗ ਥਾਵਾਂ 'ਤੇ ਜਾਣਗੇ ਤਾਂ ਕਿਸੇ ਨੂੰ MTech ਕਰਕੇ, ਕਿਸੇ ਨੂੰ BTech ਕਰਕੇ, MSc ਕਰਕੇ, ਦੁਬਾਰਾ IELTS ਕਰਕੇ 7.5 ਬੈਂਡ ਲੈ ਕੇ ਬਾਹਰਲੇ ਮੁਲਕ ਨੂੰ ਜਾਣਾ ਪਊਗਾ। ਉਹਨਾਂ ਨੂੰ ਇੱਥੇ ਹੀ ਕੰਮ ਦੇਵਾਂਗੇ, ਆਪਾਂ ਜੋਬ ਪ੍ਰੋਵਾਈਡਰਸ ਬਣਾਉਣੇ ਨੇ, ਜੋਬ ਸੀਕਰਸ ਨਹੀਂ ਬਣਾਉਣੇ। ਤੁਹਾਨੂੰ ਖੁਸ਼ੀ ਹੋਊਗੀ ਇਸ ਗੱਲ ਦੀ ਕਿ ਮੇਰੇ ਸਕੂਲ ਦੇ ਵਿੱਚ ਇੰਨੇ ਇੰਟੈਲੀਜੈਂਟ ਬੱਚੇ ਪੜ੍ਹਦੇ ਨੇ। ਮੁੱਖ ਮੰਤਰੀ ਸਾਹਿਬ ਦਿੱਲੀ ਔਰ ਸਾਡੀ ਪਾਰਟੀ ਦੇ ਨੈਸ਼ਨਲ ਕਨਵੀਨਰ, ਉਹ ਕਹਿੰਦੇ ਹਿਸਾਰ ਜ਼ਿਲ੍ਹੇ 'ਚੋਂ ਇਕੱਲਾ ਮੈਂ ਸੀ ਜੋ IIT 'ਚ ਗਿਆ ਸੀ, ਪੂਰੇ ਜ਼ਿਲ੍ਹੇ 'ਚੋਂ ਹਿਸਾਰ 'ਚੋਂ ਇੱਕ ਜਾਣਾ, ਇੱਕ ਸਟੂਡੈਂਟ। ਕਹਿੰਦੇ ਹੁਣ ਸਾਡੇ ਦਿੱਲੀ ਦੇ ਹਰ ਸਾਲ 450 ਬੱਚੇ NEET ਅਤੇ IIT 'ਚ ਜਾ ਰਹੇ ਨੇ, 450 ਹਰ ਸਾਲ, ਕਿੱਥੇ ਇੱਕ ਇੱਕ ਜ਼ਿਲ੍ਹੇ 'ਚੋਂ। ਬੱਚਿਆਂ 'ਚ ਟੈਲੈਂਟ ਬਹੁਤ ਹੈ, ਜਿਹੜਾ ਜਹਾਜ਼ ਹੁੰਦਾ ਉਹ 'ਚ ਬਹੁਤ ਤਾਕਤ ਹੁੰਦੀ ਹੈ, 747-787। 350-400 ਸਵਾਰੀਆਂ, ਉਹਨਾਂ ਦਾ ਸਮਾਨ, ਆਪਣਾ ਵਜ਼ਨ, ਲਗਭਗ 1.5 ਲੱਖ ਲੀਟਰ ਤੇਲ ਲੈ ਕੇ ਉੱਡ ਜਾਂਦਾ, ਇੰਨਾ ਤਾਕਤਵਰ ਹੁੰਦਾ ਜਹਾਜ਼, ਇੰਜਣ ਇੰਨੇ ਤਾਕਤਵਰ ਹੁੰਦੇ। ਪਰ ਉਹਦਾ ਇੱਕ ਕਮੀ ਵੀ ਹੈ, ਜਦੋਂ ਏਅਰਪੋਰਟ ਦੇ ਗੇਟ 'ਤੇ ਲੱਗਿਆ ਖੜ੍ਹਾ ਹੁੰਦਾ ਉਹਦੀ ਕੋਈ ਤਾਕਤ ਨਹੀਂ ਹੁੰਦੀ, ਉਹਦੀ ਤਾਕਤ 0 ਹੁੰਦੀ ਹੈ, ਕਿਉਂਕਿ ਜਹਾਜ਼ ਦੇ ਬੈਕ ਗੇਅਰ ਨਹੀਂ ਹੁੰਦਾ ਜੀ, ਪਿੱਛੇ ਜਾ ਨਹੀਂ ਸਕਦਾ, ਅੱਗੇ ਬਿਲਡਿੰਗ ਹੈ, ਅੱਗੇ ਵੀ ਨਹੀਂ ਜਾ ਸਕਦਾ, ਕੀ ਕਰੇ। ਫਿਰ ਇੱਕ ਛੋਟਾ ਜਿਹਾ ਟਰੈਕਟਰ ਆਉਂਦਾ, ਟਰੈਕਟਰ ਟਾਈਪ ਹੀ ਹੁੰਦਾ ਉਹ,
वह थोड़ा जहा जहाज़ में पा के हुक हुक पा के उन्होंने इदा कर दिता इदा इतों जहाज़ में रनवे देख लग जाता है। फिर वो ट्रैक्टर को कहता हूँ तू पर हो जा हूँ मैं अपने इंजन पर यकीन है। मैनू स्टूडेंटा के टैलेंट से नौजवान मुंडे कुड़ियाँ छोटे बच्चे बच्चिया के टैलेंट से कोई शक नहीं वो बहुत बड़े बड़े जहाज़ बन सकते हैं पर तुसी उन्हां दे ट्रैक्टर बन जाओ उन्होंने रनवे वल सीधा कर दो बस तुसी रनवे वल सीधे करते वो आपे उड़ जाएंगे अपने इंजनों की ताकत नाल। असी तुहानू माहौल देवांगे कि तुसी उन्हां नू उड्डण वास्ते तैयार कर सको।